ਹਾਂਜੀ अच्छी क्वालिटी है ये, लेकिन इदा लगता ना मिट्टी थोड़ी थोड़ी लगी हुई दाने देखो वो धूड़ निकल रही है। पालिश हो जाती है। हाँ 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 वो हवा लगती है ना, ब्लोर लगता। जाना पालिश हो जाता। ਇਹ ਵੀ 14 ਫੁੱਟ ਦੀ ਟਰਾਲੀ ਆ, 2 ਫੁੱਟ ਬਾੜ ਆ, ਯਾਨੀ ਕਿ ਇੱਕ ਫੇਰਾ ਇੱਕ ਉਹਦੇ ਵਿੱਚ ਖਿੱਚ ਧੂ ਕੇ ਪੂਰਾ ਹੋਣਾ ਹੈ। ਪਿੱਛੇ ਟਾਪਾ ਉਹ ਕਿਹੜੇ ਦਾਣੇ ਸਮਝੋ ਤਕਰੀਬਨ 2 ਕਿੱਲੇ ਦਾ ਸਵਾ ਕਿੱਲਾ ਹੈਗੀ ਹੈ 2.5 ਕਿੱਲੇ ਹੋਣੇ ਕੱਢੀ ਮਤਲਬ ਮੇਰਾ ਆਉਂਦੇ ਸਰ ਜੈਕੀ ਚੱਕਣਾ ਬਿਲਕੁਲ। ਕੁਆਲਿਟੀ ਵੀ ਠੀਕ ਆ ਕਣਕ ਦੀ। ਉਹ ਕਿੰਨਾ ਮਾੜਾ ਲੱਗੇ ਸਾਡਾ ਪਰਲਾ ਐਂਡ ਵਾਲਾ ਆਹ ਤੇ ਵੀ ਵਗੈਰਾ ਕਰਦਾ ਮਿੱਟੀ ਹੈ ਆ ਵਾਵਾ। ਆ ਜਿੰਨੇ ਓਏ ਜਿੰਨੇ ਲੈ ਜਾ ਨਾਲ ਹਾਂ